अकल यार है सो बेस वतन लेता है, अकल यार है सो बेस वतन लेता है, इश्क बिचारा मुल्ला न काजी न इमाम। अकल नहीं मर सकता, शाह मसूद ने खल ला छी, लेकिन ऐसा मजा आया खल लिखे दर्द नहीं हुई। हजरत रेस करनी राजे तन शहीद कर दिते दर्द नहीं हुई। इमाम अली मकाम ने तन मन धन हर से कुर्बान कर दिती ते उफला की थी। ये इश्क की बात और बात है, इश्क की बात और बात है। इतना उन्होंने पता है जिन्हें लग गई कहते लकी वाले नींद नहीं आती तो तेरी कि अग लग गई। सारिया मिसर दौरत मजाक कर रही है माई जुले खानू तेन की होया चंगी भली से। पता क्या होता है जब जिक्र आए पास आता चंगा भला था तेन क्यों होया वो चंगा भला से जब तू गुनाह करता से उदो तो चंगा भला से तेन क्यों है लै भाई यह समय काम तेन होया कि लै तेरी उम्र दाड़ी लखा दी लै देखो ना जी एक उम्र है एक तो बच्चा है एवं दाड़ी आ गई है रब ने दाड़ी दी है तो रखने वास्ते बना दिता नहीं रब ने दाड़ी बनाना तो नहीं दिखी रब दे भला इन्हें जो बोले समझ जो बोले इस वास्ते भाई जुले खान सारे ताने मार रही है सन किसी ने कहा तुम मेहमान को जरा बुला लो बुलाया तो उन्होंने कहना कह लगिया तुम सेब कटने नाले लेते ही रहे पता नहीं लगा अंगलियां भी कटिया गई दर्द फिर भी नहीं हुई दर्द शुरू होती नहीं इश्क हो दर्द हो कभी हो नहीं सकता या इश्क नहीं या दर्द इश्क हो दर्द नहीं हो फिर इश्क नहीं टीका निशे तक लग जाए तो दर्द हो फिर निका चले ही नहीं निशा चढ़ता तो दर्द होती नहीं एक निशा ऐसा है जो बिलाल हबशी में चलिया ऐसा चलिया तो बड़िया तकलीफा कटिया लेकिन कलमा नहीं छा अल्लाह पाक इश्क नु और अरूज अता फरमाए थोड़े थोड़े दुख दे हा कदी पा पल पल में मैं कला सा को साथी को नसी मैं नहीं थी पता रे मैं ना पता नहीं मुर्शिद ने क्या किया है मुर्शिद से प्यार किया ऐसा प्यार किया है लोग प्यार करते मैं सोचता बाप दुआ मंगता है अल्लाह औलाद देता है फिर पढ़ाता है शादी कराता है मकान बना देता है तोफीक है कोठियां दी तो कोठियां देता है जायदादा देता है फैक्ट्रियां देता है लेकिन बाप फौत हो जाए तो बेटा अपनी बाप की कब्र ते जाना भी पसंद नहीं करता। बेटा अपनी बाप की कब्र ते जाने का टाइम ही नहीं मिलता लेकिन मुर्शे सोने की नजर हो तो अभी जाके देखो दादा साहब क्या रंग है हाँ किस वजह तू मुर्शे की वजह तू लखा दे तेरी नू लग दे ते कई दिन दांदे कच्चे जेड़े पक्के लाल रहन मोहम्मद ओई खानन बटे भाई जुले खान जे तू अगर यूसुफ अलैहिस्सलाम बुलाया ते उन्होंने क्या और तब तुसी फल सेब कटने ते नाले दीदार भी करना ते पता नहीं सेब आते छुरियां चल रही गेंगुलियां से पत्ते ही नहीं लगा इस वास्ते लोग दुआ मांगने लाही तड़पने फड़कने की तौफीक दे दिल दे मुतज़ा सौदे सदीक दे मैं किसी को नहीं कहा भाई तेन सबक ना देना तू तड़पना हम ये नहीं कहते हम तो कहते जबान बंद बस दिल जो तो सिर्फ अल्लाह अल्लाह कर रहे हैं तो जिस वक्त उसके दिल में नूर मुंतकिल होता है वाफिर दिल में जब अनवार इलाही अंदर आते हैं फिर वो बेकार हो जाता है बेबस हो जाता है जब तू ताकत तू ज्यादा गुण डालने तो पता तड़प पैदा है ते जेड़े गुण मुस्तफा दे सीने तू आ रहे वो जब आते हैं फिर तड़प पैदा है। एक बार डॉक्टर इस्लामाबाद मैं फिर करना करना ते कोठी ते चढ़ गया ते मारी चाल ते कर्नल सर फराज मैं सरकार बड़ा परेशान हो गया कि कहते डॉक्टर इमरान ने छत तू छत मैं आखा भाई छत लगती है कोई हड्डी हो गए हड्डी का भी है नूर छत
ਕੇ ਲੱਗੀ ਇਹਨੂੰ ਕੁਝ ਨਹੀਂ ਲੱਗਾ ਪੁੱਛੇ ਕੁਝ ਹੋਏ ਹੋਇਆ ਨਹੀਂ ਕੁਝ ਨਹੀਂ ਉਹ ਭਾਈ ਇਹ ਖਾਸਾ ਦੀ ਗੱਲ ਆਮ ਆ ਕੇ ਨਹੀਂ ਮੁਨਾਸਿਬ ਕਰਨੀ ਮਿੱਠੀ ਖੀਰ ਪਕਾ ਹੁੰਦਾ ਕੁੱਤੇ ਅੱਗੇ ਦਰਦ ਔਰ ਥੱਲੇ ਪੱਕਾ ਫਰਸ਼ ਹੋ ਗਈ ਉੱਤੇ ਕੋਠੀ ਸਾਤੂ ਮਾਰੇ ਛਾਲ ਤੇ ਸਾਰੀ ਜਿਸਮ ਮਫੂਦ ਰਹੇ ਅਕਲ ਬਣ ਸਕਦਾ ਹਾਂ ਜਾਂ ਬਾਜ਼ੂ ਟੁੱਟ ਜਾਂਦਾ ਹੈ ਜਾਂ ਸਿਰ 'ਤੇ ਸੱਟ ਲੱਗ ਜਾਂਦੀ ਹੈ ਵੀ ਰਹਿ ਨਹੀਂ ਛਾਲ ਹੀ ਸਿੱਧੀ ਮਾਰੀ ਬਈ ਸਿੱਧੀ ਮਾਰਨੀ ਪੱਤਾ ਹੀ ਨਹੀਂ ਕਿੱਥੇ ਪਿਆ ਡਿੱਗਦਾ ਜੀ ਆਸ਼ਿਕ ਸੋਦੇ ਦਿਲ ਖਲਾਇਆ ਨਾਲੇ ਆਪੇ ਖੜਿਆ ਗਿਆ ਅੱਜ ਹਕੀਮ ਦੀ ਨਾਤ ਮੁਝੇ ਬੜਾ ਮਜ਼ਾ ਆਇਆ ਹੈ ਦਾਤਾ ਸਾਹਿਬ ਤੇ ਮੈਂ ਬੈਠਾ ਤੇ ਹਕੀਮ ਨੇ ਬੜੀ ਨਾਤ ਐਸੀ ਨਾਤ ਪੜੀ ਫਿਰ ਉਸ ਨਾਤ ਨੇ ਨਾ ਜੀ ਹਕੀਮ ਦੇ ਤਬਲੇ ਚੜਾ ਚੜੇ ਹਾਏ ਹਾਏ ਕਿਆ ਬਾਤ ਹੈ ਜੀ ਸਾਡਾ ਇੱਛਕ ਸਲਾਮਤ ਰਹੇ ਜੀ ਅੱਜ ਯਕੀਨ ਜਾਣੇ ਉਹ ਅੱਜ ਉਹ ਦਿਨ ਮੁਝੇ ਯਾਦ ਹੈ ਜਦੋਂ ਦਾਤਾ ਸਾਹਿਬ ਨਾਤ ਪੜੀ ਹਜ਼ਰਤ ਮੂਸਾ ਅਲੈਹਿਸਸਲਾਮ ਬੱਕਰੀ ਚਾ ਰਹੇ ਸਨ ਤੇ ਤੂੰ ਅੱਲਾਹ ਦਾ ਆਵਾਜ਼ ਲਗਾਇਆ ਹਜ਼ਰਤ ਇਬਰਾਹੀਮ ਅਲੈਹਿਸਸਲਾਮ ਆਵਾਜ਼ ਲਗਾਇਆ ਇਤਨਾ ਆਵਾਜ਼ ਹੁੰਦਾ ਲੱਗੀ ਵਾਲਿਆਂ ਨੂੰ ਨੀਂਦ ਨਹੀਂ ਆਉਂਦੀ ਤੇ ਤੇਰੀ ਕਿਵੇਂ ਹੱਥ ਲੱਗ ਗਈ ਦੁਬਾਰਾ ਉਹਨੇ ਕਿਹਾ ਭਾਈ ਮੈਂ ਐਵੇਂ ਨੀ ਨਾ ਲੈਣਾ ਅੱਧੀਆਂ ਬੱਕਰੀਆਂ ਦੇਣੀਆਂ ਪੈਣੀਆਂ ਨੇ ਉਹਨੇ ਕਿਹਾ ਅੱਧੀਆਂ ਲੈ ਯਾਰ ਮੈਂ ਇਸੇ ਨਾਂ ਵਾਸਤੇ ਦੁੱਤਰ ਰੱਖਿਆ ਇਸੇ ਨਾਂ ਦਾ ਤਾਂ ਮੈਂ ਦੀਵਾਨਾ ਹੋ ਚੁੱਕਾ ਹਾਂ ਦੁਬਾਰਾ ਨਾ ਲੈ ਉਹਨੇ ਕਿਹਾ ਅੱਧੀਆਂ ਬੱਕਰੀਆਂ ਕੋਲ ਅੱਧੀਆਂ ਲੈ ਲੈ ਯਾਰ ਨਾਂ ਤਾਂ ਲੈ ਲਾ ਦੁਬਾਰਾ ਨਾਂ ਲਿਆ ਲੱਗੀ ਦਿਲ ਤੇ ਸੱਟ ਤੇ ਕਹਿੰਦਾ ਇੱਕ ਦਫ਼ਾ ਫਿਰ ਉਹਨੇ ਕਿਹਾ ਦੂਸਰੀਆਂ ਬੱਕਰੀਆਂ ਵੀ ਦੇ ਦੇ ਉਹਨੇ ਕਿਹਾ ਉਹ ਵੀ ਲੈ ਲੈ ਯਾਰ ਤੂੰ ਨਾਂ ਤਾਂ ਲੈ ਨਾ ਨਾਂ ਫਿਰ ਲਿਆ ਉਹ ਕਹਿੰਦਾ ਬੱਕਰੀਆਂ ਕਹਿੰਦਾ ਬੱਕਰੀਆਂ ਗਈਆਂ ਹੁਣ ਕਹਿੰਦਾ ਕਿ ਨਾਲ ਚਰਾਏ ਦੀ ਵੀ ਜ਼ਰੂਰਤ ਹੁੰਦੀ ਨਾ ਲਾਲਚ ਪਿਆ ਹੈ
ਮੇਰੇ ਨਾਲ ਚੱਲੋ ਤਾਂ ਮੈਂ ਤੁਹਾਨੂੰ ਦੱਸਾਂ ਲਾਲਚ ਕਿਹੜਾ ਹੈ, ਮੈਂ ਕਹਿੰਦਾ ਸਾਰੀ ਜਗ੍ਹਾ ਤੇ ਤੁਰ ਜਾਓ, ਇਹ ਮੇਰਾ ਨਾਲ, ਇਹ ਤੁਹਾਡੀ ਮੇਰੀ ਦੋਸਤੀ ਹੈ ਭਾਈ, ਇਹ ਮੇਰੀ ਦੋਸਤੀ ਤੁਹਾਡੇ ਨਾਲ, ਮੈਂ ਵੀ ਕਰਦਾ ਤੁਹਾਡਾ ਰੱਬ ਵੀ ਕਰਦਾ ਚੰਦਨ ਚਾਹੋ, ਤੁਹਾਡਾ ਰਬੀ ਵੀ ਕਰਦਾ ਚੰਦਨ ਚਾਹੋ, ਪਰ ਇਹ ਜੋ ਨਹੀਂ ਜਾਂਦਾ, ਇਹ ਜੋ ਨਹੀਂ ਜਾਂਦਾ, ਇਹ ਯਾਸ਼ੀਆ ਜਾਂਦਾ, ਯਾਸ਼ੀਆ ਨਾ ਕਰ, ਯਾਸ਼ੀਆ ਨਾ ਜਾ, ਅੰਗਰੇਜ਼ ਯਾਸ਼ੀਆ ਜਾਂਦਾ ਪਿਆ ਚੰਦਨ ਚੰਦਨ ਨਹੀਂ ਜਾਂਦਾ, ਇੱਕ ਨਿਮਾਜ਼ ਜਾਣ ਬੁੱਝ ਕੇ ਨਾ ਪੜੇ 2,88,00,000 ਦੋ ਲੰਬੇ ਚੜੇਗਾ, ਅਗਰ ਨਹੀਂ ਪਤਾ ਤਾਂ ਆਲ ਮੈਂ ਜੀਤ ਤੇ ਮਸਲਾ ਪੁੱਛ ਲੈਣਾ, ਸ਼ਾਹ ਸਾਹਿਬ ਕੀ ਖਿਆਲ ਹੈ, ਸ਼ਾਹ ਸਾਹਿਬ ਮੈਂ ਕਹਿ ਤੋ ਅੱਜ ਬੰਦਾ ਮਿਲਾ ਨਾ ਕੜਾ ਪਾਇਆ ਸੀ, ਮੈਂ ਕਿਹਾ ਪੜਾ ਕਿਨੇ ਕਿਨ 8, ਮੈਂ ਕਿਹਾ ਜੀ ਜੀ ਚਲੀ, ਕਹਿੰਦਾ ਨਹੀਂ ਪੜਾ, ਮੈਂ ਕਿਹਾ ਪੜਾ ਕਰ ਬੈਠਾ ਕਰ, ਤੁਹਾਨੂੰ ਦੱਸੇ ਰਹਿੰਦਾ ਸਿੱਖਾਂ ਦੀ ਨਿਸ਼ਾਨੀ, ਇਹ ਕੜੇ ਸਿੱਖ ਪਾ ਦਿੰਦਾ ਨਾ, ਮੈਂ ਕਿਹਾ ਮਰੇਗਾ ਤਾਂ ਨਾਲ ਖੜੇਗਾ, ਕਹਿੰਦਾ ਨਹੀਂ, ਮੈਂ ਕਿਹਾ ਉਹ ਚੀਜ਼ ਹੋ, ਇਹ ਮਰੇਗਾ ਤਾਂ ਤੇਰੇ ਨਾਲ ਹੋਏਗੀ, ਇਹ ਨਿਸ਼ਾਨੀ ਸੋਹਣੀ ਲੱਗੀ, ਇਹ ਮਰਦ ਵੀ ਇਹੀ ਹੈ ਤੇ ਸੋਹਣੀ ਵੀ ਲੱਗੀ, ਕਮ ਸਮਾਲੋ ਹਮ ਆਪਣੇ, ਰੱਬ ਵੀ ਹਮਾਰਾ ਸੱਚਾ, ਨਬੀ ਵੀ ਹਮਾਰਾ ਸੱਚਾ, ਕੁਰਾਨ ਵੀ ਹਮਾਰਾ ਸੱਚਾ, ਇਸਲਾਮ ਵੀ ਹਮਾਰਾ ਸੱਚਾ, ਮਾਰ ਵੀ ਹਮ ਖਾ ਰਹੇ, ਇਹ ਹੋਣਾ ਵੀ ਚਾਹੀਦਾ, ਕਿਉਂ ਤਾਂ ਹਮ ਤਾਂ ਸੱਚੇ ਰੱਬ ਨੂੰ ਰੱਬ ਮੰਨਾ, ਨਬੀ ਵੀ ਸੱਚਾ, ਕੁਰਾਨ ਵੀ ਸੱਚਾ, ਇਸਲਾਮ ਵੀ ਸੱਚਾ, ਮਾਰ ਵੀ ਖਾ ਰਹੇ ਹਾਂ, ਮੇਰੀ ਗੱਲ ਸਮਝਣ ਵਾਸਤੇ ਕੋਈ ਵਕਤ ਲੱਗੇਗਾ, ਪਹਿਲੇ ਡਰਾਈਵਰ ਬਣੇਗਾ ਤਾਂ ਡਰਾਈਵਰ ਬਣਾਏਗਾ, ਪਹਿਲੇ ਮੌਲਾਨਾ ਬਣੇਗਾ ਫਿਰ ਮੌਲਾਨਾ ਬਣਾਏਗਾ, ਪਹਿਲੇ ਕਾਰੀ ਬਣੇਗਾ ਫਿਰ ਕਾਰੀ ਬਣਾਏਗਾ, ਕੀ ਗੱਲ ਹੈ ਬਾਈ, ਅਗਰ ਖੁਦ ਡਰਾਈਵਰ ਨਹੀਂ ਹੈ ਤਾਂ ਡਰਾਈਵਰ ਬਣਾ ਸਕਦਾ ਹੈ, ਖੁਦ ਕਾਰੀ ਨਹੀਂ ਤਾਂ ਕਾਰੀ ਬਣਾ ਸਕਦਾ ਹੈ, ਖੁਦ ਕਾਰੀਗਰ ਨਹੀਂ ਤਾਂ ਕਾਰੀਗਰ ਬਣਾ ਸਕਦਾ ਹੈ, ਇਹ ਤਾਂ ਗੱਲ ਸਾਰਿਆਂ ਨੂੰ ਸਮਝ ਆਉਂਦੀ, ਜਿਹੜੀ ਮੈਂ ਕਰਨੀ ਸਮਝ ਸਿੱਧੀ ਆਣੀ ਨਹੀਂ, ਮੁਸਲਮਾਨ ਤਾਂ ਤੂੰ ਹੈ ਲੇਕਿਨ ਕਿਸੇ ਨੂੰ ਮੁਸਲਮਾਨ ਨਹੀਂ ਬਣਾ ਲੈਗਾ ਨਾ, ਫਿਰ ਤੂੰ ਕਾਮਯਾਬ ਹੋ ਜਾਏਗਾ, ਮੁਸਲਮਾਨ ਤਾਂ ਹੈ, ਡਰਾਈਵਰ ਜੇ ਮੁਕੰਮਲ ਨਹੀਂ ਹੈ, ਜੇ ਮੁਕੰਮਲ ਹੋਵੇ ਤਾਂ ਫਿਰ ਉਹ ਡਰਾਈਵਰ ਬਣਾ ਸਕਦਾ ਹੈ, ਮੁਸਲਮਾਨ ਉਹਦੇ ਕਾਮਯਾਬ ਹੋਏਗਾ ਜਦ ਨਿਗਾਹ ਕਰੇਗਾ ਤਾਂ ਉਸਨੂੰ ਮੁਸਲਮਾਨ ਬਣਾਏਗਾ, ਅੱਜ ਸੈਫੀਆਂ ਦੇ ਵਿੱਚ ਇਹੀ ਚੀਜ਼ ਹੈ, ਅੱਜ ਅਲਹਮਦੁਲਿਲਾਹ ਦਾ ਸ਼ੁਕਰ ਹੈ, ਬਾਹਰੋਂ ਪੈਗਾਮ ਆਉਂਦੇ ਹੈ ਕਮਾਂਡਰ ਅੰਦਾਜ਼ ਦਾ 50 ਸਿਗਰਟ ਪੀਣ ਵਾਲਾ, ਜਦ ਬੈਠ ਜਾ ਜਾ ਕਿਸੇ ਹੋਰ ਨੇ ਲੈਣ ਦੇ ਨਾ, ਜਰਾ ਬੈਠ ਬੈਠ ਜਾ, ਬੈਠ ਜਾ, ਚਾਹ ਸਬਰ ਕਰ, ਹਾਂ ਉਹ ਸੈਠ ਜਾ ਜਾ, ਸੈਠ ਜਾ ਜਾ, ਇਹ ਪਿੱਛੇ ਆ ਜਾ, ਇੱਧਰ ਆ ਜਾ, ਪਿੱਛੇ ਆ ਜਾ, ਔਰ ਦੂਸਰਾ ਸੁਣ ਲੈ ਥੋੜ੍ਹੀ ਬਾਤ, ਜਿੰਨਾ ਲੱਗੀ ਉਹਨਾਂ ਨੂੰ ਸਮਝ ਆ ਜਾਵੇ, ਨਹੀਂ ਲੱਗੀ ਅੱਲਾਹ ਕਰੋ ਉਹਨਾਂ ਦੀ ਸਮਝ ਆ ਜਾ ਨਾ, ਕਿਹੜੀ ਗੱਲ ਉਦਾ ਸਾਹਿਬ ਸਾਨੂੰ ਕਹਿੰਦਾ, ਕਹਿੰਦਾ ਵੀ ਜੀ ਦਿੱਲੀ ਕਹਿੰਦੇ ਜੀ ਤਾਂ ਕਹਿੰਦੇ ਨੇ ਦੌੜਦੇ ਰਹਿੰਦੇ, ਕਿਆ ਹੁੰਦਾ ਇਹਨਾਂ ਨੂੰ, ਆਉਂਦਾ ਰਿਹਾ ਅਲਹਮਦੁਲਿਲਾਹ ਅੱਲਾਹ ਦਾ ਸ਼ੁਕਰ ਹੈ, ਆਉਂਦੇ ਆਉਂਦੇ ਦਾੜੀ ਵੀ ਆ ਗਈ, ਦਸਤਾਰ ਵੀ ਆ ਗਈ, 50 ਸਿਗਰੇ ਵੀ ਫੁੱਟ ਗਏ, ਤਾਂ ਇਹ ਹੈ ਕੋਰਸ ਕਰਾਤੀ ਹੈ, ਕੋਈ ਡਰਾਈਵਰ ਬਣਦਾ ਹੈ, ਕੋਰਸ ਕਰਦਾ ਹੈ, ਕੋਈ ਕਾਰੀ ਬਣਦਾ ਹੈ, ਮੌਲਾਨਾ ਬਣਦਾ ਹੈ, ਹਮ ਪੀਰ ਬਣਾਤੇ ਹੈ ਲੇਕਿਨ ਕੋਰਸ ਵੀ ਕਰਾਤੇ ਹੈ, ਕੋਰਸ ਕਰਾਤੇ ਹੈ, ਅੱਜ 19 ਹਿੰਦੂ ਫੈਮਲੀਆਂ, 19 ਹਿੰਦੂ ਫੈਮਲੀਆਂ ਉਹਨੇ ਮੁਸਲਮਾਨ ਕੀਤੇ, 19 ਹਿੰਦੂ ਫੈਮਲੀਆਂ, ਤਾਂ ਪਹਿਲੇ ਮੁਸਲਮਾਨ ਤਾਂ ਹੈ ਲੇਕਿਨ ਡਰਾਈਵਰ ਹੈ ਤੇ ਅਨਾੜੀ ਹੈ, ਜਦ ਡਰਾਈਵਰ ਅਨਾੜੀ ਹੈ ਤਾਂ ਕਿਸੇ ਨੂੰ ਅਨਾੜੀ ਬਣਾਏਗਾ, ਇਹ ਬਾਤ ਸੈਫੀਆਂ ਨੂੰ ਸਮਝ ਆ ਗਈ ਹੈ, ਕਿਉਂ ਜਦ ਇਹਨਾਂ ਦੇ ਕਾਨੂੰਨ ਪੜ੍ਹੇ ਨਵੇਂ ਨੂੰ ਸਮਝ ਨਹੀਂ ਆਉਂਦੀ, ਇੱਕੇ ਜ਼ਬਾਨ ਦਾ ਲੋਥਰਾ, ਇੱਕੇ ਦਿਲ ਦਾ ਲੋਥਰਾ, ਜ਼ਬਾਨ ਦਾ ਲੋਥਰਾ ਕਾਲ ਵਾਲਾ ਹੈ, ਦਿਲ ਦਾ ਲੋਥਰਾ ਹਾਲ ਵਾਲਾ ਹੈ, ਹਾਲ ਕਦੋਂ ਪੈਦਾ ਹੈ, ਜਦੋਂ ਦਿਲ ਦਾ ਲੋਥਰਾ ਜਦੋਂ ਇਸ ਨੂੰ ਫੈਲ ਮਿਲਦਾ ਹੈ, ਹਜ਼ੂਰ ਨਬੀ ਪਾਸ ਉਹ ਪਹਾੜ ਤੇ ਗਏ, ਉਹ ਪਹਾੜ ਨੂੰ ਖੁਸ਼ੀ ਕੋਲ ਬਚਤ ਆ ਗਿਆ, ਅਬਰ ਠਹਿਰ ਠਹਿਰ ਸਬਰ ਕਰ, ਇਹਦੇ ਜਦੋਂ ਖੁਸ਼ੀ ਹੁੰਦੀ ਹੈ ਬੇਖਿਆਰ ਹੋ ਜਾਂਦਾ ਹੈ, ਦਿਲ ਦੇ ਸੁਖਾਂ ਦੇ ਸਾਹ ਦਾ ਜ਼ਿਕਰ ਮਿਲਦਾ ਹੈ, ਦਾਣੇ ਖੁੱਲ ਜਾਂਦੇ ਹੈ, ਸ਼ਰਾਬ ਖੁੱਲ ਜਾਂਦੀ ਹੈ, ਦਰਾਬ ਖੁੱਲ ਜਾਂਦਾ ਹੈ, ਆਪਣੇ ਨਬੀ ਦਾ ਗੁਲਾਮ ਨਜ਼ਰ ਆਉਂਦਾ ਹੈ, ਅੱਲਾਹ ਅਕਬਰ, ਬਾਰਿਸ਼ ਰਹਿਮਤ ਦੀ ਬਾਰਿਸ਼ ਆ ਰਹੀ, ਬਾਰਿਸ਼ ਵੀ ਰਹਿਮਤ ਹੁੰਦੀ, ਅੱਜ ਕੱਲ੍ਹ ਤਾਂ ਜ਼ਰੂਰ ਤੇ ਫਸਲ ਨੂੰ, ਅੱਛਾ ਚਲੋ ਬਾਰਿਸ਼